भी मेरा होगा, ट्रेलर भी मेरा होगा। एक तो लगता भी अपना जो ग्राउंड के उतर गए तो इन्ह बच्चों के नाल कंपीट कर रहे होंगे। पहला है ना, पहला दूजे होंगे सके, हुण जिहड़े स्टिकर लागे जी, ये लागे जी दमन लॉजिस्टिक्स, इहदा लोगो बनाया जी आपां, भी मैं आप ही बनाया वा, कोई चेंज आपां करा लिया जी। तो हुण आपां इह स्टील दा पै गया बंपर, अपने वादे मुताबक आपां नूं थोड़ी जी इक्विपमेंट्स कलाईआं अपनी कंपनी तो, उन्होंने कहा भी तुसीं यूज़ करके देखो तो प्लीज़ इन्हां दा ऑनेस्ट रिव्यू पायो। तो हाँ जी, सत श्री अकाल जी सारे नू, एंड वेलकम बैक टू अनदर वीडियो। इंडिया दे विच जदों मेरी उम्र कोई 14-15-16 साल की हुंदी सी उदों मैं हॉकी खेडदा हुंदा सीगा जी। इंडिया दे विच मैं ठीक ठाक एक हॉकी का प्लेयर सीगा। उन्हां दिनां दे विच कदे परवाह नहीं सी कीती वी अज गर्मी आ, अज मीह आ, अज शिखर दुपहरा वा, है ना। लगातार चार पाँच घंटे प्रैक्टिस करी जानी, तो थकते तो उदों भी होंदे सीगे, बट कभी एनर्जी नहीं सी डाउन होंदी। इन्ना चिर प्रैक्टिस करन दे बाद भी जे कहना भी एक गेम होर लाउणी आ तो सारे जने तैयार होंदे सीगे गेम लाउण नूं, पर जिदा जिदा इत्थे आ गए थोड़े जे रुझान बदल गए, थोड़े जे जिंदगी दे मोटिव बदल गए, थोड़े जिहियां जिम्मेवारियां चेंज हो गईयां, तो कित ना कि जी गेम है वह पिछे रह गई उदों। पर उदों यह नहीं सी लगता, इन्नी गिल्ट नहीं सी फील होंगी, क्योंकि जो शीशे जे विच देखते सी अपने आप नूं तो लगता सी नहीं फिर भी कम ठीक है भी जदों टाइम ने तो हालात ने इजाजत दी तो वी विल गो बैक टू दोज गुड ओल्ड डेज, नॉट गो बैक टू दोज डेज, आई वुड गो बैक टू माई सैल्फ जिहड़ा मैं तो 15-16-17 साल की एज हुंदा सीगा। बट इदा इदा करदे 13-14 साल निकल गए, तो ना ही कह सकते टाइम ने भी हालात ने भी इन्नी इजाजत नहीं दी, और कितने कितने मेरा भी कसूर सीगा, क्योंकि जो टाइम हुंदा भी सीगा उदों मोटिवेशन नहीं सी हुंदा भी शरीर वाल भी ध्यान दिता जाए। बट हुण मैनू ऑलमोस्ट 15-16 दिन हो गए मैं घर ही हाँ, तो इहदा कारण आपां अगे जाके डिस्कस करते हैं भी मैं घर क्यों हाँ। तो जिहड़े मेरे इंस्टाग्राम पर मैनू फॉलो करते हो स्टोरीज दे विच देख सकते भी आपां मोस्टली घर ही अपना टाइम गुजार रहे हैं, तो कम तो जाना वा तो जल्दी जाना वा, बट वो गल अगले हिस्से करते हैं। बट पहले 2-4 मिनटां दा वेरवा आ जी, जिहड़े मेरे वीर हजे 15-16-17 की एज च हैगे आ, तुसीं प्लीज़ जिहड़ा अपना ध्यान आ, है ना, जे दिन दे विच 24 घंटे दे घट्टो घट्ट अद्धा घंटा पौना घंटा अपने अपने शरीर नूं दो, क्योंकि ये शरीर जदों तुसीं मेरी एज या थोड़ी जी वड्डी एज हो जाओगे, हुण मेरी एज 33 साल आ, है ना, हजे भी यंग आ ना जे आपां कंपैरिजन करिए। बट मैं ग्राउंड दे विच आया ना, आ जिहड़ी ग्राउंड जिथे मैं इस टाइम हैगा, तो इत्थे फुटबॉल की गेम लगती हुंदी आ जी वीकेंड नूं, हाई स्कूल दे बच्चे खेडदे हुंदे आ, तो उन्होंने देख के आपां नूं मैनू अपना भी है ना वो टाइम याद आ जाता जो आप भी इदा ग्राउंडा दे विच खेडीदा हुंदा सीगा। वो देख के तो लगता भी आपां जे ग्राउंड दे विच उतर गए तो इन्हां बच्चों के नाल कंपीट कर रहांगे, पर रियालिटी दे विच होना नहीं, है ना, क्योंकि हुण शरीर भी उदा दे नहीं रहा, स्टैमिना भी उदा दे नहीं रहा, और मैनू पता वा भी जे मैं एक्सट्रीम हार्ड ट्रेनिंग करा मे भी उदा का हो जाए, बट फिर भी वो गल नहीं बननी, है ना, जिहड़ी पहलां सीगी। और जे मैं कित ना कि अपने रुझान नूं थोड़ा बहुत भी कंटिन्यू रखता तो अज फिर ये हाल नहीं सी होने हुण ग्राउंड का। मैं लैके साइड मैं 15-16 दिन हो गए मैं घर ही हाँ, ये तो मैं जिदन पहले दिन आया सीगा उदन तो मेरे को अद्धा क चक्कर भी नहीं सी कट्टिया गया, अद्धे क चक्कर च ही मतलब कि बॉडी कह डे भी बस कर मतलब अद्धा के चक्कर आप जॉगिंग करके क्या, बाकी अद्धा चक्कर तुर के क्या। बट जिदा हम अज मेरा 16-17 दिन आ, तो हूँ चलो मैं 2 चक्कर फिर भी कट लिना वा, तो बट फिर भी है ना वो मैं फील हों कि मैं मैनू इस तो बैटर करना चाहिए, है ना। तो बट ख्याल
बहरहाल ये वीडियो इस उत्ते नहीं हैगी, बस थोड़ा जिहा मतलब कि जिहड़े मेरे वीर यंगस्टर्स ने है ना, तुसीं प्लीज़ अपने जिहड़ा शरीर है ना इहदी एक्टिविटी बरकरार रखो और प्लीज़ इहदे लई टाइम कढ़ो, ये बहुत जरूरी है। तो जिहड़ी अज्ज दी वीडियो आ ये इस टॉपिक ते नहीं सी बनाउणी, मैं इत्थे आया सीगा तां मैं कहा चलो ये भी गल शेयर कर लीए। अज वाली वीडियो दे विच आपां ट्रक बारे ही गल करनी आ, तो जिहड़ा मैं कम करदा उहदे बारे थोड़ी बहुती गल करनी आ। बट ट्रक दी गल जे ट्रक दे कोल जाके गल कीती जाए तो ज़्यादा वधिया। तो चलो फिर आपां मिलदे आ तुहानूं ट्रक कोल जाके। जिहड़े वीर मेरी वीडियोज़ नूं कुछ समय तो फॉलो कर रहे हैं उन्होंने पता ना कि मैं एज अ ओनर ओपरेटर काम करता वा। ओनर ओपरेटर की सिंपल डेफिनेशन यही है कि जिहड़े ट्रक आ तुसीं उहदे आप मालक आ, ते तुसीं किसे लई एज अ ड्राइवर नहीं काम कर रहे, तुसीं अपने ट्रक ते आप ही एज अ ड्राइवर काम कर रहे हैं। ओनर ओपरेटर दीआं वी दो चार डिफरेंट कैटेगरीज होंदियां ने। एक कैटेगरी पहली होंदी है कि जिहदे विच ट्रक तुहाडा अपना हुंदा वा, ट्रेलर तुहाडा अपना नहीं हुंदा, ट्रेलर तुसीं किसे होर दा हॉल करदे आ। बेसिकली कुछ कंपनियाज हुंदियां ने जिन्हां दे अपने ट्रेलर हुंदे ने पर उन्हां को इनफ ट्रक नहीं हुंदे, ते उन्हां ने जदों अपना समान मूव करना हुंदा ते उह सिर्फ एक ट्रक बाहरों हायर कर लैंदे ने, ते उस चीज़ ते ओनर ओपरेटर नूं पैसे दिंदे ने। दूजी कैटेगरी आ जांदी है जिहदे विच ट्रक जिहड़ा ओनर ओपरेटर ट्रक भी उहदा हुंदा वा, ते जिहड़ा ट्रेलर आ उह भी उहदा आपदा ही हुंदा वा, ते ਉਹ ਜਿਹੜੇ ਲੋਡਸ ਆ ਬਟ ਉਹ ਆਪ ਨਹੀਂ ਪਿੱਕ ਕਰਦਾ ਜਾਂ ਆਪ ਨਹੀਂ ਚੂਜ਼ ਕਰਦਾ, ਉਹ ਇੱਕ ਕੰਪਨੀ ਦੇ ਨਾਲ ਅਟੈਚ ਹੁੰਦਾ ਵਾ, ਅਤੇ ਉਹ ਕੰਪਨੀ ਹੀ ਸਾਰੇ ਉਹਨੂੰ ਲੋਡਸ ਡਿਸਪੈਚ ਕਰਦੀ ਆ, ਉਹ ਆਪ ਹੀ ਉਹਨੂੰ ਲੋਡ ਲੱਭ ਕੇ ਦਿੰਦੀ ਆ। ਅਤੇ ਜਿਹੜਾ ਓਨਰ ਓਪਰੇਟਰ ਦਾ ਰੋਲ ਆ ਉਹ ਸਿਰਫ ਲੋਡ ਨੂੰ ਇੱਕ ਮਤਲਬ ਕਿ ਪਲੇਸ ਏ ਤੋਂ ਪਲੇਸ ਬੀ 'ਤੇ ਲੈ ਕੇ ਜਾਂਦਾ ਹੁੰਦਾ, ਅਤੇ ਜਿੰਨੇ ਵੀ ਉਹਦੇ ਪੈਸੇ ਹੁੰਦੇ ਆ ਲੋਡ ਦੇ ਉਹਦੇ ਵਿੱਚੋਂ ਕੁਝ ਕਮਿਸ਼ਨ ਜਿਹੜੀ ਡਿਸਪੈਚਿੰਗ ਕੰਪਨੀ ਹੁੰਦੀ ਆ ਉਹ ਕੁਝ ਕਮਿਸ਼ਨ ਕੱਟਦੀ ਆ, ਅਤੇ ਉਹ ਕਮਿਸ਼ਨ ਕੱਟ ਕੇ ਬਾਕੀ ਪੈਸੇ ਜਿਹੜੇ ਆ ਓਨਰ ਓਪਰੇਟਰ ਦੇ ਦਿੰਦੀ ਆ। ਇੱਦਾਂ ਦੀ ਕੈਟੇਗਰੀ ਦੇ ਵਿੱਚ ਇੱਕ ਫਾਇਦਾ ਇਹ ਹੁੰਦਾ ਕਿ ਜਿਹੜਾ ਓਨਰ ਓਪਰੇਟਰ ਆ ਉਹਦੇ ਵਾਸਤੇ ਪੇਪਰ ਵਰਕ ਬਹੁਤ ਘੱਟ ਜਾਂਦਾ, ਕਿਉਂਕਿ ਮੈਜੋਰਿਟੀ ਆਫ ਦਾ ਪੇਪਰ ਵਰਕ ਉਹਦੀ ਡਿਸਪੈਚਿੰਗ ਕੰਪਨੀ ਹੀ ਕਰਦੀ ਆ, ਅਤੇ ਉਹਨੂੰ ਬਸ ਆਪਣੇ ਟਰੱਕ ਦੇ ਮੇਨਟੇਨੈਂਸ ਰਿਕਾਰਡਸ ਜਾਂ ਲਾ ਲਓ ਕਿ ਜਿਹੜੀਆਂ ਪਲੇਟਾਂ ਵਗੈਰਾ ਇਹਨਾਂ ਦਾ ਹੀ ਧਿਆਨ ਰੱਖਣਾ ਪੈਂਦਾ, ਲੋਡਸ ਮੁਤਾਬਕ ਉਹਦੇ ਵਾਸਤੇ ਪੇਪਰ ਵਰਕ ਬਹੁਤ ਮਿਨੀਮਮ ਹੁੰਦਾ ਵਾ। ਜਦੋਂ ਆਪਾਂ ਆਹ ਵਾਲੀ ਕੈਟੇਗਰੀ ਦੇ ਵਿੱਚ ਕੰਮ ਕਰਦੇ ਹਾਂ, ਮਤਲਬ ਕਿ ਈਵਨ ਦੋ ਟਰੱਕ ਵੀ ਤੁਹਾਡਾ ਹੁੰਦਾ, ਟ੍ਰੇਲਰ ਵੀ ਤੁਹਾਡਾ ਹੁੰਦਾ, ਬਟ ਜਿਹੜੇ ਟਰੱਕ ਦੇ ਸਾਈਡ ਦੇ ਸਟicker ਲੱਗੇ ਹੁੰਦੇ ਆ ਵੀ ਇਹ ਕੰਪਨੀ ਦਾ ਵੀ ਕਿਹਦੇ ਅੰਡਰ ਚੱਲਦੀ ਆ ਜਾਂ ਕਿਹੜੇ ਨਾਂ ਤੇ ਚੱਲਦੀ ਆ, ਉਹ ਫਿਰ ਉਸੇ ਕੰਪਨੀ ਦੇ ਹੀ ਲੱਗਦੇ ਆ ਜਿਹੜੀ ਤੁਹਾਨੂੰ ਡਿਸਪੈਚ ਦਿੰਦੀ ਆ, ਕਿਉਂਕਿ ਲਾਅ ਦੇ ਮੁਤਾਬਕ ਜਿਹੜੀ ਕੰਪਨੀ ਲੋਡ ਬੁੱਕ ਕਰ ਰਹੀ ਆ ਹੈ ਨਾ ਟਰੱਕ, ਕਿਉਂਕਿ ਉਹ ਇੰਸ਼ੋਰੈਂਸ ਵੀ ਉਹੀ ਈਵਨ ਦੋ ਤੁਸੀਂ ਪੇ ਕਰਦੇ ਆ ਬਟ ਇੰਸ਼ੋਰੈਂਸ ਵੀ ਉਹੀ ਚੂਜ਼ ਕਰਦੇ ਆ ਵੀ ਉਹਨਾਂ ਨੇ ਕਿਹਨਾਂ ਦੇ ਨਾਲ ਕੰਮ ਕਰਨਾ, ਅਤੇ ਬਾਏ ਲਾਅ ਫਿਰ ਜਿਹੜੇ ਟਰੱਕ ਦੇ ਸਾਈਡ 'ਤੇ ਸਟicker ਆ ਫਿਰ ਉਹ ਵੀ ਉਸੇ ਕੰਪਨੀ ਦੇ ਹੋਣੇ ਚਾਹੀਦੇ ਆ। ਔਰ ਇੱਕ ਚੀਜ਼ ਹੁੰਦੀ ਹੈ ਜਿਹਨੂੰ ਆਪਾਂ ਡੀ ਓ ਟੀ ਨੰਬਰ ਕਹਿ ਦਿੰਦੇ ਹਾਂ, ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੰਬਰ, ਜਿਹੜਾ ਕਿ ਇੱਕ ਯੂਨੀਕ ਨੰਬਰ ਹੁੰਦਾ ਵਾ ਹਰੇਕ ਕੈਰੀਅਰ ਦਾ, ਔਰ ਇੱਕ ਐਮ ਸੀ ਨੰਬਰ ਹੁੰਦਾ ਵਾ ਮੋਟਰ ਕੈਰੀਅਰ ਅਥਾਰਟੀ ਵੀ ਕਹਿ ਦਿੰਦੇ ਹਾਂ ਉਹਨੂੰ, ਵੀ ਜਿਹੜਾ ਅਥਾਰਟੀ ਨੰਬਰ ਆ ਉਹ ਫਿਰ ਆਪਾਂ ਉਹਨਾਂ ਦਾ ਯੂਜ਼ ਕਰਦੇ ਹਾਂ ਜਿਹਨੇ ਤੋਂ ਡਿਸਪੈਚ ਲੈਂਦੇ ਹਾਂ, ਔਰ ਬਾਏ ਲਾਅ ਉਹਨਾਂ ਦਾ ਹੀ ਯੂਜ਼ ਕਰਨਾ ਪੈਂਦਾ ਵਾ। ਅਤੇ ਜਿਹੜੀ ਤੀਸਰੀ ਕੈਟੇਗਰੀ ਹੁੰਦੀ ਆ ਉਹਦੇ ਵਿੱਚ ਕੀ ਹੁੰਦਾ ਕਿ ਓਨਰ ਓਪਰੇਟਰਸ ਦੀ, ਉਹਦੇ ਵਿੱਚ ਟਰੱਕ ਵੀ ਤੁਹਾਡਾ ਹੁੰਦਾ, ਟ੍ਰੇਲਰ ਵੀ ਤੁਹਾਡਾ ਹੁੰਦਾ, ਔਰ ਜਿਹੜਾ ਸਾਈਡ 'ਤੇ ਸਟicker ਲੱਗੇ ਆ ਉਹ ਵੀ ਤੁਹਾਡੇ ਹੀ ਆਪਣੇ ਹੀ ਹੁੰਦੇ ਆ, ਐਮ ਸੀ ਨੰਬਰ ਵੀ ਤੁਹਾਡਾ ਹੁੰਦਾ, ਡੀ ਓ ਟੀ ਨੰਬਰ ਵੀ ਤੁਹਾਡਾ ਹੁੰਦਾ, ਔਰ ਜਿਹੜੇ ਲੋਡਸ ਆ ਉਹ ਵੀ ਤੁਸੀਂ ਆਪ ਹੀ ਲੱਭਣੇ ਆ, ਤੁਸੀਂ ਬਾਹਰੋਂ ਕਿਸੇ ਤੋਂ ਡਿਸਪੈਚ ਨਹੀਂ ਲੈ ਰਹੇ। ਅਤੇ ਇੱਦਾਂ ਦੀ ਜਿਹੜੀ ਕੈਟੇਗਰੀ ਹੁੰਦੀ ਹੈ ਇਹਦੇ ਵਿੱਚ ਪੇਪਰ ਵਰਕ ਕਾਫੀ ਜ਼ਿਆਦਾ ਵੱਧ ਜਾਂਦਾ ਵਾ, ਔਰ ਤੁਹਾਨੂੰ ਐਜ਼ ਬਿਜ਼ਨਸਮੈਨ ਥੋੜ੍ਹਾ ਜਿਹਾ ਸਮਾਰਟ ਵੀ ਹੋਣਾ ਪੈਂਦਾ ਵਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਲੋਡ ਚੁੱਕਾਂਗੇ ਤਾਂ ਸਾਨੂੰ ਜ਼ਿਆਦਾ ਫਾਇਦਾ ਹੋਊਗਾ, ਔਰ ਕਿਹੜੇ ਲੋਡ ਜੇ ਆਪਾਂ ਨਾ ਚੁੱਕਣ ਵਾਲੇ ਹੋਣ ਹੈ ਨਾ ਵੀ ਜਿਨ੍ਹਾਂ ਵਿੱਚ ਜ਼ਿਆਦਾ ਫਾਇਦਾ ਨਹੀਂ ਹੋਣਾ। ਅਤੇ ਇੱਦਾਂ ਦੀ ਕੈਟੇਗਰੀ ਦੇ ਵਿੱਚ ਜਿਹੜਾ ਓਨਰ ਓਪਰੇਟਰ ਆ ਉਹ ਇੱਕ ਤਰੀਕੇ ਦਾ ਮੈਨੂੰ ਕਹਿ ਲਓ ਬਿਜ਼ਨਸਮੈਨ ਵੀ ਬਣ ਜਾਂਦਾ ਵਾ, ਕਿਉਂਕਿ ਉਹਨੂੰ ਕਾਫੀ ਕੰਪਨੀ ਦੇ ਰਿਲੇਟਡ ਜਿਹੜੇ ਡਿਸੀਜਨਸ ਆ ਉਹ ਫਿਰ ਸਮਾਰਟਲੀ ਲੈਣੇ ਪੈਂਦੇ ਆ,
ਔਰ ਪੇਪਰ ਵਰਕ ਵੀ ਓਬਵੀਅਸਲੀ ਫਿਰ ਜਦੋਂ ਲੋਡ ਰਿਲੇਟਡ ਪੇਪਰ ਵਰਕ ਆ ਉਹ ਵੀ ਸਾਰਾ ਉਹਨੂੰ ਆਪ ਹੀ ਕਰਨਾ ਪੈਂਦਾ ਕਿਉਂਕਿ ਹੁਣ ਕੋਈ ਥਰਡ ਪਾਰਟੀ ਉਹਦੇ ਲਈ ਡਿਸਪੈਚ ਨਹੀਂ ਕਰ ਰਹੀ ਜਿਹੜੀ ਕਿ ਪੇਪਰ ਵਰਕ ਦੀ ਟੇਕ ਕੇਅਰ ਕਰਦੀ ਸੀ ਬਟ ਫਿਰ ਉਹਨੂੰ ਕਿਸੇ ਨੂੰ ਕਮਿਸ਼ਨ ਨਹੀਂ ਦੇਣੀ ਪੈਣੀ ਜਿਹੜੇ ਉਹ ਆਹ ਜਿਹੜੇ ਕੰਮ ਕਰਦੀ ਸੀਗੀ ਕੋਈ ਕੰਪਨੀ ਉਹਦੇ ਵਿੱਚ ਉਹਨੂੰ ਕਮਿਸ਼ਨ ਚਾਰਜ ਕਰਦੀ ਸੀਗੀ ਅਤੇ ਉਹ ਸਾਰੀਆਂ ਚੀਜ਼ਾਂ ਫਿਰ ਵਾਈਪ ਆਊਟ ਹੋ ਜਾਂਦੀਆਂ ਕਿ ਜਿੰਨੇ ਵੀ ਲੋੜ ਦੇ ਪੈਸੇ ਆ ਫਿਰ ਉਹਨੂੰ ਕੋਈ ਕੱਟ ਕੇ ਨਹੀਂ ਮਿਲਦੇ ਉਹ ਫਿਰ ਸਾਰੇ ਉਹਨੂੰ ਮਿਲਦੇ ਆ ਅਤੇ ਪਹਿਲਾਂ ਮੈਂ ਕਰ ਰਿਹਾ ਸੀਗਾ ਜੀ ਦੂਸਰੀ ਵਾਲੀ ਕੈਟੇਗਰੀ ਦੇ ਵਿੱਚ ਕੰਮ ਜਿਹਦੇ ਵਿੱਚ ਟਰੱਕ ਟ੍ਰੇਲਰ ਮੇਰਾ ਸੀਗਾ ਬਟ ਮੈਂ ਲੋਡਸ ਕਿਸੇ ਹੋਰ ਤੋਂ ਡਿਸਪੈਚ ਕਰਾ ਰਿਹਾ ਸੀਗਾ ਬਟ ਹੁਣ ਆਪਾਂ ਆ ਗਏ ਹਾਂ ਜੀ ਤੀਸਰੀ ਵਾਲੀ ਕੈਟੇਗਰੀ ਦੇ ਵਿੱਚ ਜਿਹਦੇ ਵਿੱਚ ਟਰੱਕ ਵੀ ਮੇਰਾ ਹੋਊਗਾ ਟ੍ਰੇਲਰ ਵੀ ਮੇਰਾ ਹੋਊਗਾ ਔਰ ਜਿਹੜੇ ਲੋਡਸ ਆ ਉਹ ਵੀ ਮੈਂ ਆਪ ਹੀ ਡਿਸਾਈਡ ਕਰੂੰਗਾ ਅਤੇ ਔਰ ਆਪ ਹੀ ਬੁੱਕ ਕਰੂੰਗਾ ਔਰ ਮੇਰਾ ਦੂਸਰੀ ਕੈਟੇਗਰੀ 'ਚੋਂ ਤੀਸਰੇ ਕੈਟੇਗਰੀ ਦਾ ਆਉਣ ਦਾ ਰੀਜ਼ਨ ਇਹ ਨਹੀਂ ਹੈਗਾ ਵੀ ਮੇਰੀ ਜਿੱਥੇ ਮੈਂ ਕੰਮ ਕਰ ਰਿਹਾ ਸੀਗਾ ਉੱਥੇ ਖੁਸ਼ ਨਹੀਂ ਸੀਗਾ ਇੱਦਾਂ ਦਾ ਕੁਛ ਨਹੀਂ ਮੈਂ ਬਹੁਤ ਜ਼ਿਆਦਾ ਖੁਸ਼ ਸੀਗਾ ਮੈਂ ਆਲਮੋਸਟ 3-3.5 ਸਾਲ ਉਹਨਾਂ ਨਾਲ ਕੰਮ ਕੀਤਾ ਅੱਜ ਤੱਕ ਕਦੇ ਵੀ ਛੋਟੇ ਤੋਂ ਮਤਲਬ ਕਿ ਕਦੇ ਕੋਈ ਇਸ਼ੂ ਹੋਇਆ ਹੀ ਨਹੀਂ ਅਤੇ ਉੱਦਾਂ ਹੈ ਮੇਰੀ ਫੈਮਿਲੀ ਆ ਬਟ ਆਪਾਂ ਫੈਮਿਲੀ ਦੇ ਵਿੱਚ ਵੀ ਕਈ ਵਾਰੀ ਪ੍ਰੋਬਲਮਸ ਆ ਜਾਂਦੀਆਂ ਬਟ ਉਹਨਾਂ ਨੇ ਉਸ ਤੋਂ ਵੀ ਜ਼ਿਆਦਾ ਵੱਧ ਕੇ ਮੇਰਾ ਸਾਥ ਦਿੱਤਾ ਹੈ ਨਾ ਜਿੱਥੇ ਮੈਨੂੰ ਕਿਤੇ ਲੋੜ ਪਈ ਹਮੇਸ਼ਾ ਮੇਰੇ ਨਾਲ ਖੜ੍ਹੇ ਔਰ ਅੱਜ ਵੀ ਮੈਂ ਇਹ ਗੱਲ ਪ੍ਰਾਊਡਲੀ ਕਹਿ ਸਕਦਾ ਵੀ ਜਿੱਦਾਂ ਹੁਣ ਮੈਂ ਨਵਾਂ ਵਾਂ ਇਸ ਕੰਮ ਦੇ ਵਿੱਚ ਬਿਲਕੁਲ ਅੱਜ ਵੀ ਮੈਨੂੰ ਕਿਤੇ ਲੋੜ ਪਊਗੀ ਮੇਰੇ ਕੁਐਸਚਨਸ ਹੋਣਗੇ ਅਤੇ ਮੈਂ ਬੇਝਿਜਕ ਉਹਨਾਂ ਨੂੰ ਕਾਲ ਕਰਕੇ ਹੈ ਨਾ ਕਦੇ ਵੀ ਪੁੱਛ ਸਕਦਾ ਹੈ ਨਾ ਵੀ ਆਪਣਾ ਰਿਲੇਸ਼ਨਸ਼ਿਪ ਦੇ ਇਸ ਲੈਵਲ 'ਤੇ ਹੈਗਾ ਵਾ ਹੈ ਨਾ ਅਤੇ ਉਹ ਵੀ ਬੜੇ ਖੁਸ਼ ਨੇ ਕਿ ਜਿੱਦਾਂ ਕਿ ਆਈ ਐਮ ਡੂਇੰਗ ਸਮਥਿੰਗ ਨਿਊ ਹੈ ਨਾ ਕਿਉਂਕਿ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਹੀ ਨਾਂ ਆ ਹੈ ਨਾ ਸਾਰਿਆਂ ਵਾਸਤੇ ਅਤੇ ਇਹ ਆਪਾਂ ਹੁਣ ਅਗਲਾ ਸਟੈਪ ਲੈ ਰਹੇ ਹਾਂ ਹੁਣ ਇਹ ਤੋਂ ਬਾਬਾ ਕਰੇ ਵੀ ਜੇ ਆਪਣਾ ਇਹ ਸਟੈਪ ਸਕਸੈਸਫੁਲ ਹੁੰਦਾ ਤਾਂ ਫਿਰ ਆਪਾਂ ਇਹ ਤੋਂ ਵੀ ਅਗਲਾ ਸਟੈਪ ਲਵਾਂਗੇ ਅਤੇ ਫਿਲਹਾਲ ਆਪਾਂ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਜੇ ਜਿਨ੍ਹਾਂ ਨੇ ਮੇਰੀ ਪੁਰਾਣੀ ਵੀਡੀਓਜ਼ ਦੇਖੀਆਂ ਤੁਸੀਂ ਮੇਰੇ ਸਾਈਡ 'ਤੇ ਸਟਿੱਕਰ ਦੇਖੇ ਹੋਣਗੇ ਪਹਿਲਾਂ ਹੈ ਨਾ ਪਹਿਲਾਂ ਦੂਜੇ ਹੁੰਦੇ ਸੀਗੇ ਅਤੇ ਹੁਣ ਜਿਹੜੇ ਸਟਿੱਕਰ ਲੱਗ ਗਏ ਜੀ ਇਹ ਲੱਗ ਗਿਆ ਜੀ ਦਮਨ ਲੋਜਿਸਟਿਕਸ ਇੰਕ ਦੇ ਹੇਨਸਪੋਰਟ ਜਿੱਥੇ ਮੈਂ ਰਹਿੰਦਾ ਵਾਂ ਜਿਹੜੇ ਟਾਊਨ ਦੇ ਵਿੱਚ ਉਹ ਟਾਊਨ ਦਾ ਨਾਂ ਆ ਔਰ ਦਮਨ ਮੇਰੀ ਬੇਟੀ ਦਾ ਨਾਂ ਆ ਜੀ ਤਾਂ ਕਰਕੇ ਮੈਂ ਤਾਂ ਮੈਂ ਪਹਿਲਾਂ ਹੀ ਸੋਚਿਆ ਸੀਗਾ ਵੀ ਜਦੋਂ ਮੈਂ ਆਪਣੀ ਕੰਪਨੀ ਖੋਲੂੰਗੀ ਮੈਂ ਆਪਣੀ ਬੇਟੀ ਦੇ ਨਾਂ 'ਤੇ ਹੀ ਖੋਲ੍ਹਣੀ ਆ ਅਤੇ ਇਹਦਾ ਲੋਗੋ ਬਣਾਇਆ ਜੀ ਆਪਾਂ ਵੀ ਮੈਂ ਆਪ ਹੀ ਬਣਾਇਆ ਵਾ ਕੋਈ ਇੰਨਾ ਫੈਂਸੀ ਨਹੀਂ ਗਾ ਬੜਾ ਮੈਂ ਸਿੰਪਲ ਰੱਖਿਆ ਬਟ ਇਹਦਾ ਮੀਨਿੰਗ ਇਹੋ ਹੀ ਆ ਕਿ ਆਪਾਂ ਹਰੇਕ ਡਾਇਰੈਕਸ਼ਨ ਦੇ ਵਿੱਚ ਲੋਡ ਲੈ ਕੇ ਜਾਂਦੇ ਹਾਂ ਵੀ ਕੋਈ ਉਹ ਨਹੀਂ ਹੈਗੀ ਬਾਕੀ ਉਹ DOTMC ਨੰਬਰ ਉਹ ਵੀ ਆਪਣਾ ਹੀ ਆ ਗਿਆ ਜੀ ਹੁਣ ਅਤੇ ਆਪਾਂ ਹੈਗੇ ਹਾਂ ਜੀ ਇਸ ਟਾਈਮ ਯਾਰਡ ਦੇ ਵਿੱਚ ਅਤੇ ਮੈਂ ਯਾਰਡ 'ਚ ਕਿਸ ਰੀਜ਼ਨ ਕਰਕੇ ਆਇਆ ਸੀਗਾ ਉਹ ਜ਼ਰੂਰ ਤੁਸੀਂ ਦੇਖਿਓ ਅਤੇ ਉਹ ਵੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ ਵਾਂ ਅਤੇ ਬਾਕੀ ਇਹ ਕਾਫੀ ਵੀਰ ਕਹਿ ਰਹੇ ਸੀ ਕਿ ਵੀਰ ਜੀ ਤੁਹਾਡਾ ਬੰਪਰ ਟੁੱਟਾ ਅਤੇ ਤੁਸੀਂ ਚੇਂਜ ਕਰਾ ਲਓ ਅਤੇ ਚੇਂਜ ਆਪਾਂ ਕਰਾ ਲਿਆ ਜੀ ਅਤੇ ਹੁਣ ਆਪਾਂ ਇਹ ਸਟੀਲ ਦਾ ਪੈ ਗਿਆ ਬੰਪਰ ਅਤੇ ਜਿਹੜਾ ਪਹਿਲਾ ਬੰਪਰ ਸੀਗਾ ਉਹ ਸਨੋਅ ਦੇ ਵਿੱਚ ਮੇਰਾ ਟਰੱਕ ਫਸ ਗਿਆ ਸੀਗਾ ਅਤੇ ਜਿਹਦੇ ਕਾਰਨ ਹੈ ਨਾ ਬੰਪਰ ਫਸ ਗਿਆ ਅਤੇ ਬੰਪਰ ਟੁੱਟ ਗਿਆ ਸੀਗਾ ਅਤੇ ਬਟ ਉਹ ਮਿਲ ਨਹੀਂ ਸੀ ਰਿਹਾ ਮੈਂ ਚੇਂਜ ਤਾਂ ਪਹਿਲਾਂ ਹੀ ਕਰਾਉਣਾ ਚਾਹੁੰਦਾ ਸੀਗਾ ਬਟ ਮੈਂ ਚਾਹੁੰਦਾ ਸੀ ਕਿ ਟਰੱਕ ਦੇ ਨਾਲ ਦੇ ਹੀ ਮਿਲ ਜੇ ਬਟ ਕਰੋਨਾ ਕਰਕੇ ਤੁਹਾਨੂੰ ਪਤਾ ਕਾਫੀ ਜਿਹੜੇ ਸਪਲਾਈਜ਼ ਆ ਹੈ ਨਾ ਉਹਨਾਂ ਵਿੱਚ ਦਿੱਕਤ ਆ ਰਹੀ ਆ ਬਟ ਫਿਰ ਮੈਂ ਡਿਸਾਈਡ ਕੀਤਾ ਕਿ ਚਲੋ ਫਿਰ ਆਪਾਂ ਸਟੀਲ ਦਾ ਹੀ ਪਾ ਲੈਂਦੇ ਹਾਂ ਅਤੇ ਉਹ ਬੰਪਰ ਆਪਾਂ ਪਾ ਲਿਆ ਜੀ ਜਿੱਦਣ ਮੈਂ ਆਪਣੀ ਕੰਪਨੀ ਖੋਲ੍ਹੀ ਸੀਗੀ ਹੈ ਨਾ ਅਤੇ ਇਸ ਗੱਲ ਦੀ ਮੈਂ ਇੰਸਟਾਗ੍ਰਾਮ ਦੀ ਸਟੋਰੀ ਪਾ ਕੇ ਗੱਲ ਸ਼ੇਅਰ ਕੀਤੀ ਸੀਗੀ ਅਤੇ ਕਾਫੀ ਲੋਕ ਵੀਰਾਂ ਦੀਆਂ ਵਧਾਈਆਂ ਆਈਆਂ ਸੀਗੀਆਂ ਅਤੇ ਇੱਕ ਮੈਸੇਜ ਮੈਨੂੰ ਫਿਰ ਟਰੱਕ ਐਕਸ ਤੋਂ ਵੀ ਆਇਆ ਸੀਗਾ ਤਪਨ ਭਾਅ ਜੀ ਦਾ ਅਤੇ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਦੋਂ ਵੀ ਆਪਾਂ ਕੋਈ ਵੀ ਕੰਮ ਕਰਦੇ ਹਾਂ ਲੈਟਸ ਸੇ ਟਰੱਕਿੰਗ ਹੀ ਕਰਦੇ ਹਾਂ ਜਾਂ ਨਵਾਂ ਬਿਜ਼ਨਸ ਖੋਲ੍ਹਦੇ ਹਾਂ ਅਤੇ ਤੁਹਾਨੂੰ ਕਾਫੀ ਸੋਫਟਵੇਅਰ ਔਰ ਹਾਰਡਵੇਅਰ ਬਾਏ ਕਰਨਾ ਪੈਂਦਾ ਜਾਂ ਉਹਨਾਂ ਦੀ ਸਰਵਿਸਿਸ ਲੈਣੀਆਂ ਪੈਂਦੀਆਂ ਨੇ ਜਿਹਦੇ ਨਾਲ ਜਿਹੜਾ ਤੁਹਾਡਾ ਆਪਣਾ ਬਿਜ਼ਨਸ ਹੈ ਉਹਨੂੰ ਤੁਸੀਂ ਸਮੂਥਲੀ ਰਨ ਕਰ ਪਾਓ ਅਤੇ ਟਰੱਕ ਐਕਸ ਵੀ ਉਹਨਾਂ ਵਿੱਚੋਂ ਇੱਕ ਹੈ ਜੀ ਟਰੱਕ ਐਕਸ ਪ੍ਰੋਵਾਈਡ ਕਰਦੀ ਆ ਇਲੈਕਟ੍ਰੋਨਿਕ ਲੋਗ ਬੁੱਕਸ ਪ੍ਰੋਵਾਈਡ ਕਰਦੀ ਆ ਐਸੈਟ ਟਰੈਕਰ ਜਿਹੜੇ ਹੁੰਦੇ ਆ ਉਹ ਪ੍ਰੋਵਾਈਡ ਕਰਦੀ ਆ ਡੈਸ਼ ਕੈਮਸ ਵਗੈਰਾ ਪ੍ਰੋਵਾਈਡ ਕਰਦੀ ਆ ਅਤੇ ਮੈਨੂੰ ਤਪਨ ਭਾਈ ਦਾ ਜਿੱਦਾਂ ਮੈਸੇਜ ਆਇਆ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਨਵੀਂ ਕੰਪਨੀ ਖੋਲ੍ਹੀ ਆ ਅਤੇ ਪਲੀਜ਼ ਤੁਸੀਂ ਜੇ ਇਲੈਕਟ੍ਰੋਨਿਕ ਲੋਗ ਬੁੱਕ ਦੀ ਭਾਲ 'ਚ ਹੈਗੇ ਆ ਤਾਂ ਤੁਸੀਂ ਸਾਡਾ ਪ੍ਰੋਡਕਟ ਆ ਉਹਨੂੰ ਇੱਕ ਵਾਰੀ ਯੂਜ਼ ਕਰੋ ਅਤੇ ਫਿਰ ਇਹਦਾ ਓਨੈਸਟ ਉਹਨਾਂ ਨੇ ਮਤਲਬ ਕਿ ਜਿਹੜੀ ਸਾਡੇ ਜਿਹੜੀ ਵਾਰਤਾਲਾਪ ਹੋਈ ਇਹਦੇ ਵਿੱਚ ਉਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਤੁਸੀਂ ਇਹਦਾ ਓਨੈਸਟ ਰਿਵਿਊ ਪਾਇਓ ਆਪਣੇ ਚੈਨਲ ਦੇ ਉੱਤੇ
ਤੇ ਮੈਂ ਕਿਹਾ ਜ਼ਰੂਰ ਭਾਅ ਜੀ ਅਤੇ ਮੈਨੂੰ ਆਪ ਨੂੰ ਵੀ ਬੜਾ ਵਧੀਆ ਲੱਗਿਆ ਵੀ ਜਿਹੜਾ ਸਾਡਾ ਟਾਈਮ ਐਂਡ ਐਫਰਟ ਆ ਹੈ ਨਾ ਵੀ ਉਹਦਾ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਕਿਸੇ ਨਾ ਕਿਸੇ ਥਾਂ 'ਤੇ ਜਾ ਕੇ ਤਾਂ ਮੁੱਲ ਪੈਂਦਾ ਹੀ ਆ ਭਾਅ ਜੀ ਨੇ ਆਪਣੇ ਵਾਅਦੇ ਮੁਤਾਬਕ ਆਪਾਂ ਨੂੰ ਥੋੜ੍ਹੀ ਜਿਹੀ ਇਕਵਿਪਮੈਂਟਸ ਘਲਾਈਆਂ ਆਪਣੀ ਕੰਪਨੀ ਤੋਂ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਯੂਜ਼ ਕਰਕੇ ਦੇਖੋ ਅਤੇ ਪਲੀਜ਼ ਇਹਨਾਂ ਦਾ ਓਨੈਸਟ ਰਿਵਿਊ ਪਾਇਓ ਅਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਉਹ ਤਾਂ ਮਤਲਬ ਕਿ ਜ਼ਰੂਰੀ ਤਾਂ ਤਿੰਨੇ ਹੀ ਨੇ ਪਰ ਜਿਹਦੀ ਫਿਲਹਾਲ ਆਪਾਂ ਨੂੰ ਸਭ ਤੋਂ ਜ਼ਿਆਦਾ ਲੋੜ ਆ ਉਹ ਜੀ ਇਲੈਕਟ੍ਰੋਨਿਕ ਲੋਗ ਬੁੱਕ ਅਤੇ ਇੰਨੀ ਛੋਟੀ ਅੱਜ ਤੱਕ ਮੈਂ ਕੋਈ ਵੀ ਇਲੈਕਟ੍ਰੋਨਿਕ ਲੋਗ ਬੁੱਕ ਵਾਲੀ ਡਿਵਾਈਸ ਨਹੀਂ ਦੇਖੀ ਅਤੇ ਇਹ ਬੇਸਿਕਲੀ ਇੱਕ ਪਲੱਗ ਆ ਜੀ ਇੱਥੇ ਬੇਸਿਕਲੀ ਥੱਲੇ ਆਪਣੇ ਇੰਜਨ ਦਾ ਇੱਕ ਕੰਪਿਊਟਰ ਦਾ ਹੈ ਨਾ ਆਊਟਪੁੱਟ ਹੁੰਦਾ ਵਾ ਅਤੇ ਉੱਥੇ ਹੀ ਬੇਸਿਕਲੀ ਇਹਨੂੰ ਆਪਾਂ ਪਲੱਗ ਕਰ ਦੇਣਾ ਅਤੇ ਜਿਹਦੇ ਨਾਲ ਕੀ ਹੁੰਦਾ ਕਿ ਜਿਹੜਾ ਜਿੰਨਾ ਵੀ ਡਾਟਾ ਵਾ ਹੈ ਨਾ ਇੰਜਨ ਦਾ ਵੀ ਕਦੋਂ ਟਰੱਕ ਸਟਾਰਟ ਹੋਇਆ ਕਦੋਂ ਬੰਦ ਹੋਇਆ ਕਿੰਨੀਆਂ ਮੀਲਾਂ ਚੱਲਿਆ ਹੈ ਨਾ ਉਹ ਸਾਰਾ ਜਿਹੜਾ ਡਾਟਾ ਵਾ ਉਹ ਇਹ ਬਲੂਟੁੱਥ ਦੇ ਨਾ ਹੀ ਇੱਥੇ ਵਿੱਚ ਟੈਬਲੇਟ ਦੇ ਵਿੱਚ ਇੱਕ ਆਪਾਂ ਐਪ ਡਾਊਨਲੋਡ ਕਰ ਲੈਣੀ ਆ ਅਤੇ ਉਹ ਸਾਰਾ ਡਾਟਾ ਇੱਥੇ ਆ ਜਾਂਦਾ ਹੈ ਨਾ ਅਤੇ ਬੇਸਿਕਲੀ ਇੱਦਾਂ ਹੀ ਇਲੈਕਟ੍ਰੋਨਿਕ ਲੋਗਸ ਕੰਮ ਕਰਦੇ ਨੇ ਅਤੇ ਭਾਅ ਜੀ ਨੇ ਮਤਲਬ ਕਿ ਇਲੈਕਟ੍ਰੋਨਿਕ ਲੋਗ ਬੁੱਕਸ ਪ੍ਰੋਵਾਈਡ ਕਰਨ ਵਾਲੀ ਤਾਂ ਕਈ ਕੰਪਨੀਆਂ ਨੇ ਬਟ ਮੈਂ ਇੰਨਾ ਛੋਟਾ ਜਿਹੜਾ ਲਾ ਲਓ ਤੁਸੀਂ ਜਿਹੜਾ ਟਰਾਂਸਪੋਂਡਰ ਆ ਹਜੇ ਤੱਕ ਨਹੀਂ ਦੇਖਿਆ ਹੈ ਨਾ ਅਤੇ ਪਹਿਲਾਂ ਤਾਂ ਮੈਨੂੰ ਇਹੋ ਦੇਖ ਕੇ ਵਨ ਆਫ ਦਾ ਬੈਸਟ ਲੱਗਾ ਹੈ ਨਾ ਕਿਉਂਕਿ ਜਿਹੜੇ ਜ਼ਿਆਦਾਤਰ ਹੁੰਦੇ ਨੇ ਉਹ ਕਾਫੀ ਬਲਕੀ ਹੁੰਦੇ ਨੇ ਔਰ ਉਹਨਾਂ ਵਿੱਚੋਂ ਇੱਕ ਪਲੱਗ ਹੁੰਦਾ ਪਲੱਗ ਦੇ ਵਿੱਚੋਂ ਕਾਫੀ ਮੋਟੀ ਜਿਹੀ ਤਾਰ ਨਿਕਲਦੀ ਆ ਅਤੇ ਅੱਗੇ ਫਿਰ ਜਾ ਕੇ ਉਹਦੇ ਇੱਕ ਡੱਬੀ ਜਿਹੀ ਲੱਗੀ ਹੁੰਦੀ ਹੈ ਨਾ ਅਤੇ ਫਿਰ ਬੇਸਿਕਲੀ ਜਿਹੜੀ ਤੜੀ ਤਾਰ ਆ ਹੈ ਨਾ ਉਹ ਜਿਹੜੀ ਇੱਥੋਂ ਹੁੰਦੀ ਉਹ ਬਾਰ ਬਾਰ ਸਪੈਸ਼ਲੀ ਜਿਹੜਾ ਗੇਰਾਂ ਵਾਲਾ ਟਰੱਕ ਹੈ ਜਿੱਦਾਂ ਮੇਰਾ ਵਾ ਅਤੇ ਉਹ ਬਾਰ ਬਾਰ ਉਹ ਕਲੱਚ ਦੇ ਨਾਲ ਹੀ ਹੁੰਦੀ ਆ ਅਤੇ ਬਾਰ ਬਾਰ ਤੁਹਾਡਾ ਜਿਹੜਾ ਪੈਰ ਆ ਹੈ ਨਾ ਉਹ ਤਾਰ ਨੂੰ ਲੱਗੀ ਜਾਂਦਾ ਅਤੇ ਪਹਿਲਾਂ ਤਾਂ ਮੈਂ ਇਹਨੂੰ ਦੇਖ ਕੇ ਬਹੁਤ ਇੰਪ੍ਰੈਸ ਹੋਇਆ ਸੀਗਾ ਇਹ ਪਰ ਰਿਵਿਊ ਨਹੀਂ ਹੈਗਾ ਇਹ ਸਿਰਫ ਇੰਟਰੋਡਕਸ਼ਨ ਹੀ ਆ ਅਤੇ ਮੈਂ ਓਨੈਸਟਲੀ ਇਹਦਾ ਰਿਵਿਊ ਕਰੂੰਗਾ ਜਦੋਂ ਮੈਂ ਇਹਨੂੰ ਯੂਜ਼ ਕਰੂੰਗਾ ਹਜੇ ਤੱਕ ਮੈਨੂੰ ਯੂਜ਼ ਨਹੀਂ ਕੀਤਾ ਅਤੇ ਇਕੱਲਾ ਇਹੋ ਨਹੀਂ ਭੇਜਿਆ ਭਾਅ ਜੀ ਨੇ ਮੈਨੂੰ ਇੱਕ ਚੀਜ਼ ਦੋ ਚੀਜ਼ਾਂ ਹੋਰ ਭੇਜੀਆਂ ਨੇ ਇੱਕ ਭਾਅ ਜੀ ਨੇ ਆਪਾਂ ਨੂੰ ਆਹ ਵੀ ਚੀਜ਼ ਭੇਜੀ ਜੀ ਇਹ ਹੈਗਾ ਜੀ ਕਲਾਊਡ ਵਾਲਾ ਡੈਸ਼ ਕੈਮ ਲਾਈਕ ਆ ਸੈਡ ਟਰੱਕ ਐਕਸ ਕੰਪਨੀ ਦਾ ਵਾ ਅਤੇ ਡੈਸ਼ ਕੈਮ ਜਿਹੜਾ ਵਾ ਹੈ ਨਾ ਇਹ ਤਾਂ ਆਪਾਂ ਨੂੰ ਕਿਸੇ ਨੂੰ ਹੁਣ ਸਮਝਾਉਣ ਦੀ ਲੋੜ ਹੀ ਨਹੀਂ ਗੀ ਵੀ ਸਪੈਸ਼ਲੀ ਜਿਹੜੇ ਟਰੱਕ ਚਲਾਉਂਦੇ ਨੇ ਵੀ ਇਹਦੀ ਇੰਪੋਰਟੈਂਸ ਕੀ ਆ ਹੈ ਨਾ ਔਰ ਇਹ ਹੋਣਾ ਕਿੰਨਾ ਜ਼ਿਆਦਾ ਜ਼ਰੂਰੀ ਆ ਅਤੇ ਕਿਉਂਕਿ ਇਹਦੀ ਲੋੜ ਤਾਂ ਹੋ ਸਕਦਾ ਇੱਕ ਜਾਂ ਦੋ ਵਾਰੀ ਪਏ ਬਟ ਉਹ ਐਸੀ ਜਗ੍ਹਾ ਲੋੜ ਪੈ ਸਕਦੀ ਆ ਜਿਹੜਾ ਹੈ ਨਾ ਜਿਹੜਾ ਤੁਹਾਡਾ ਬਿਜ਼ਨਸ ਨੂੰ ਮੇਕ ਜਾਂ ਬ੍ਰੇਕ ਕਰ ਸਕਦੀ ਆ ਜਾਂ ਕਹਿ ਸਕਦੇ ਹਾਂ ਵੀ ਐਸੀ ਜਗ੍ਹਾ 'ਤੇ ਲੋੜ ਪੈ ਸਕਦੀ ਹੈ ਵੀ ਜਿਹੜੀ ਇਹਦੀ ਫੁਟੇਜ ਆ ਹੈ ਨਾ ਉਹ ਹੀ ਪ੍ਰੂਵ ਕਰ ਸਕਦੀ ਹੈ ਵੀ ਕੌਣ ਗਲਤ ਸੀਗਾ ਹੈ ਨਾ ਅਤੇ ਇਸ ਕਰਕੇ ਇਹਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਹਲੇ ਮੈਨੂੰ ਯੂਜ਼ ਨਹੀਂ ਕੀਤਾ ਬਟ ਮੈਨੂੰ ਪਤਾ ਇੱਕ ਕਲਾਊਡ ਵਾਲਾ ਵਾ ਕਿਉਂਕਿ ਕਈ ਵਾਰੀ ਕੀ ਹੋ ਜਾਂਦਾ ਆਪਾਂ ਡੈਸ਼ ਕੈਮ ਲੈ ਲੈਂਦੇ ਹੈ ਨਾ ਉਹਦੀ ਮੈਮਰੀ ਭਰ ਜਾਂਦੀ ਆ ਅਤੇ ਬਾਅਦ 'ਚ ਫਿਰ ਆਪਾਂ ਪਹਿਲਾਂ ਧਿਆਨ ਦੇਈ ਜਾਈਦਾ ਬਾਅਦ 'ਚ ਜਿੱਦਣ ਉਹਦੀ ਲੋੜ ਪੈਂਦੀ ਉੱਦਣ ਆਪਾਂ ਦੇਖਦੇ ਹਾਂ ਵੀ ਇਹਦੀ ਤਾਂ ਯਾਰ ਮੈਮਰੀ ਫੁੱਲ ਸੀ ਅਤੇ ਜਿਹੜਾ ਡਾਟਾ ਸੀਗਾ ਉਹ ਵਿੱਚੋਂ ਆਪਾਂ ਕੱਢ ਨਹੀਂ ਪਾਉਂਦੇ ਜਾਂ ਉੱਦਾਂ ਉਹਦਾ ਡਾਟਾ ਕਰੈਸ਼ ਹੋ ਜਾਂਦਾ ਬਟ ਇਹਦਾ ਜਿਹੜਾ ਡਾਟਾ ਵਾ ਉਹ ਸਾਰਾ ਕਲਾਊਡ ਦੇ ਉੱਤੇ ਸਟੋਰ ਹੁੰਦਾ ਵਾ ਅਤੇ ਤੁਸੀਂ ਸਾਰੀ ਹੈ ਨਾ ਇਹਦੀ ਲਾਈਵ ਸਟ੍ਰੀਮਿੰਗ ਵਗੈਰਾ ਵੀ ਜਿੱਦਾਂ ਇੱਥੇ ਟਰੱਕ ਖੜ੍ਹਾ ਵਾ ਹੈ ਨਾ ਕੋਈ ਟਰੱਕ ਨਾ ਆ ਕੇ ਜੇ ਕੋਈ ਛੇੜਖਾਨੀ ਕਰਦਾ ਵਾ ਅਤੇ ਮੈਂ ਆਪਣੇ ਘਰੋਂ ਵੀ ਦੇਖ ਸਕਦਾ ਵੀ ਕੀ ਹੋ ਰਿਹਾ ਹੈ ਨਾ ਅਤੇ ਚਲੋ ਪਰ ਹਜੇ ਇਹਨੂੰ ਆਪਾਂ ਇੰਸਟਾਲ ਨਹੀਂ ਕੀਤਾ ਇਹਨੂੰ ਇੰਸਟਾਲ ਕਰਾਂਗੇ ਅਤੇ ਫਿਰ ਇਹਦਾ ਵੀ ਓਨੈਸਟ ਲਾਈਕ ਆ ਸੈਡ ਓਨੈਸਟ ਵਰਡ ਯਾਦ ਰੱਖਿਓ ਓਨੈਸਟ ਰਿਵਿਊ ਕਰਾਂਗੇ ਅਤੇ ਇੱਕ ਚੀਜ਼ ਭਾਅ ਜੀ ਨੇ ਆਪਾਂ ਨੂੰ ਹੋਰ ਭੇਜੀ ਆ ਜੀ ਇਹਨੂੰ ਹਾਲੇ ਤੱਕ ਮੈਂ ਯੂਜ਼ ਨਹੀਂ ਕੀਤਾ ਔਰ ਮੈਨੂੰ ਇਹਦਾ ਚੰਗੀ ਤਰ੍ਹਾਂ ਪਤਾ ਵੀ ਨਹੀਂ ਗਾ ਵੀ ਇਹ ਯੂਜ਼ ਕਿੱਦਾਂ ਹੁੰਦਾ ਵਾ ਜਾਂ ਕਿੱਦਾਂ ਹੋਣਾ ਵਾ ਬਟ ਇਹਨੂੰ ਯੂਜ਼ ਆਪਾਂ ਜ਼ਰੂਰ ਕਰਾਂਗੇ ਅਤੇ ਬੇਸਿਕਲੀ ਇਹਨੂੰ ਕਹਿੰਦੇ ਆ ਜੀ ਐਸੈਟ ਟਰੈਕਰ ਇਹ ਬੇਸਿਕਲੀ ਯੂ ਕੈਨ ਸੇ ਕਿ ਇੱਕ GPS ਡਿਵਾਈਸ ਆ ਹੈ ਨਾ ਜਿਹੜੀ ਕਿ ਆਪਾਂ ਆਪਣੇ ਟ੍ਰੇਲਰ ਨੂੰ ਲਾ ਸਕਦੇ ਹਾਂ ਅਤੇ ਉਹਦੇ ਨਾਲ ਆਪਣਾ ਟ੍ਰੇਲਰ ਦੀ GPS ਲੋਕੇਸ਼ਨ ਜਿਹੜੀ ਆ ਹੈ ਨਾ ਲਾਈਵ ਲੋਕੇਸ਼ਨ ਕੀ ਆ ਉਹ ਆਪਾਂ ਨੂੰ ਪਤਾ ਰਹੂਗੀ ਹੈ ਨਾ ਆਪਾਂ ਮੈਪ 'ਤੇ ਚੈੱਕ ਕਰ ਸਕਦੇ ਹਾਂ ਬਟ ਹੋ ਸਕਦਾ ਇਹਦੇ ਹੋਰ ਵੀ ਜ਼ਿਆਦਾ ਯੂਜਿਸ ਹੋਣ ਹਜੇ ਤੱਕ ਇਹਨੂੰ ਮੈਂ ਯੂਜ਼ ਨਹੀਂ ਕੀਤਾ ਅਤੇ ਜਦੋਂ ਮੈਂ ਯੂਜ਼ ਕਰੂੰਗਾ ਤਾਂ ਇਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ ਔਰ ਆਮ ਪ੍ਰੀਟੀ ਸ਼ੋਰ ਵੀ ਇਹਦੀ ਵੀ ਜਿਹੜੀ ਇੰਪੋਰਟੈਂਸ ਆ ਹੈ ਨਾ ਆਪਣੀ ਇੰਡਸਟਰੀ ਦੇ ਵਿੱਚ ਉਹ ਬਹੁਤ ਜ਼ਿਆਦਾ ਹੋਊਗੀ ਅਤੇ ਇੰਟਰਨੈਟ ਦੇ ਉੱਤੇ ਜਿਹੜਾ ਕੰਟੈਂਟ ਆ ਚਲੋ ਉਹ ਤਾਂ ਆਪਾਂ ਪਾਈ ਜਾਂਦੇ ਹਾਂ ਨਾ ਅਤੇ ਬਟ ਇਹ ਚੀਜ਼ ਦੀ ਬੜੀ ਜ਼ਿਆਦਾ ਖੁਸ਼ੀ ਹੋਈ ਵੀ ਜਿਹੜਾ ਆਪਣਾ ਕੰਟੈਂਟ ਆ ਉਹਨੂੰ ਕਿਸੇ ਨੇ ਰੈਕਗਨਾਈਜ਼ ਕੀਤਾ ਔਰ ਆਪਣੇ ਚੈਨਲ ਨੂੰ ਇੰਨਾ ਵਰਥੀ ਸਮਝਿਆ ਕਿ ਉਹ ਆਪਣਾ ਕੋਈ ਪ੍ਰੋਡਕਟ ਆ ਹੈ ਨਾ ਉਹਨੂੰ ਰੈਪ੍ਰਜੈਂਟ ਕਰਨ ਦਾ ਮੌਕਾ ਦਿੱਤਾ ਹੈ ਨਾ ਅਤੇ ਸੋ ਥੈਂਕ ਯੂ ਟਰੱਕ ਐਕਸ ਫੋਰ ਚੂਜ਼ਿੰਗ ਮੀ ਟੂ ਡੂ ਅ ਫੇਅਰ ਰਿਵਿਊ ਔਨ ਯੂਰ ਪ੍ਰੋਡਕਟ
तो मैं भी यही कोशिश करूँगा जी बिल्कुल फेयर रिव्यू करिए ते ताकि जे कोई लाइक आई सैड क्योंकि हरेक ये लोड़ है अज की है ना ट्रकिंग इंडस्ट्री के इलैक्ट्रॉनिक लॉग बुक्स या होर भी जड़िया मैं डिवाइसिस थानू दिखाइया भी इन्हों पिक करन दे विच शायद होपफुली किसी नू हैल्प हो जाए क्योंकि कई बार आप किसी प्रोडक्ट बारे सुनिया हुंदा बट उहदे इंटरफेस के नाल आप इन्ने वाकफ नहीं होंगे तो मैं अपनी कुछ आने वाली वीडियोस के इंटरफेस के नाल जिहड़ा यूजर इंटरफेस आदि थानू फमिलियर कराने की कोशिश करूँगा तो होपफुली जिहदे बेस से तुसीं डिसीजन लै सकते हो भी इज ट्रक एक्स द राइट प्रोडक्ट यू फॉर यू और नॉट इन्ना कहिंदे जी अज की वीडियो नू करदे आ इत्थे ही खत्म तो थैंक यू सो मच हमेशा ही तुसी वीडियो दे विच साथ दिता और कंटेंट नू भी साथ दिता आई नो कई भी कई बड़े इदां दे मैसेज करदे कि वीर जी द चैनल इज़ नॉट ग्रोइंग जिहड़ी स्पीड ते ग्रो होना चाहिए वा बट मैं इस चीज़ बारे सोचना बंद करता है ना क्योंकि मैनू लगता क्वांटिटी नालों है ना क्वालिटी मैटर्स और एंड ऑलसो द क्वालिटी ऑफ व्यूअर्स ऑलसो मैटर्स है ना कि जिहड़े थानू व्यूअर्स देख रहे ने ना जे इदा का वह कंटेंट देख रहे हैं तो फिर कितना कितने अपनी सोच उन्होंने रलती है है ना इस करके यह चीज़ का तुम हिरक ना कर करो इट्स ओके आई एम वेरी हैप्पी वेयर आई एम और एक गल तो पहले ही तय होंगी क्योंकि जिदा का अपना कंटेंट है ये लिमिटेड ऑडियंस ही हो सकती है ना हरेक बंदा ट्रैकिंग इंट्रस्टिड नहीं हो सकता है ना तो इन्ना कहते हुए जी वीडियो करते हैं इतने खत्म थैंक यू सो मच फॉर वॉचिंग द वीडियो तो आप मिलेंगे जी नैक्सट टाइम अंटिल दैन टेक केयर गॉड ब्लैस यू ऑल एंड रब रखा जी